दैनिक सवेरा अंधेरे से उजाले की ओर। थाना नंबर 2 की पुलिस ने 2 ग्राम हेरोइन के साथ संदीप कल्याण उर्फ जुमरू निवासी न्यू संत नगर को काबू किया है। आरोपी के खिलाफ मामला दर्ज कर लिया गया है। इस संबंध ही जानकारी देते हुए थाना प्रभारी जीवन सिंह ने बताया कि आरोपी को शक्ति नगर से उस समय काबू किया गया जब वह अपने ग्राहक को हेरोइन की सप्लाई देने के लिए खड़ा था। पता चला है कि उक्त आरोपी के खिलाफ पहले भी कई आपराधिक मामले दर्ज है। ਕਹਿੰਦੇ ਆ ਸੰਦੀਪ ਕੁਮਾਰ ਉਸ ਝੁਮਰੂ ਆ ਇਹ ਆਪਣੇ ਸਾਥੀਆਂ ਨਾਲ 2 ਕਾਰਾਂ 'ਤੇ ਆਏ ਜੀ 2 ਕਾਰਾਂ 'ਤੇ ਆ ਕੇ ਅਤੇ ਇਹਨਾਂ ਨੇ ਥਾਪੜ ਨੂੰ ਅਤੇ ਉਹਦੇ ਨਾਲ ਦੋਸਤ ਸੀ ਉਹਨਾਂ ਨੂੰ ਇਹਨਾਂ ਨੇ ਬਹੁਤ ਕੁੱਟਮਾਰ ਦਿੱਤੀ ਅਤੇ ਉਸ ਕੁੱਟਮਾਰ ਕਰਕੇ ਅਤੇ ਸਵੇਰ ਦੇ ਹਥਿਆਰ ਭੱਜ ਗਏ ਅਤੇ ਇਹਨਾਂ ਨੂੰ ਫਿਰ ਇਹਨਾਂ ਦੇ ਕਿਸੇ ਬੰਦੇ ਨੇ ਵੇਖਿਆ ਇੱਥੇ ਡਿੱਗੇ ਪਏ ਸੀ ਇਹਨਾਂ ਨੂੰ ਹਸਪਤਾਲ ਦਾਖਲ ਕਰਾਇਆ ਅਤੇ ਇਹ ਝੁਮਰੂ ਭੱਜਿਆ ਸੀ ਹੱਥ ਨਹੀਂ ਸੀ ਹੋਇਆ ਪੁਲਿਸ ਤੋਂ ਭੱਜਿਆ ਸੀ ਅਤੇ ਇਹਨੂੰ ਕੱਲ੍ਹ ਫਿਰ ਭਜਨ ਸਿੰਘ ਐੱਸ ਆਈ ਨੇ ਆਪਣੀ ਪਾਰਟੀ ਦੇ ਨਾਲ ਉਹਨੂੰ ਗ੍ਰਿਫਤਾਰ ਕੀਤਾ। ਇਹਦੇ ਕੋਲੋਂ ਹੈਰੋਇਨ ਵੀ 2 ਗ੍ਰਾਮ ਮਿਲੀ ਆ ਅਤੇ ਇਹਨੂੰ ਇਸ ਮੁਕਦਮੇ 'ਚ ਚਾਹੀਦਾ ਸੀ ਉਹ ਇਸ ਮੁਕਦਮੇ ਵਿੱਚ ਵੀ ਗ੍ਰਿਫਤਾਰੀ ਦੀ ਪਾਰਟੀ।